वाहेगुरु जी का खालसा, वाहेगुरु जी की फतेह। अज इस वीडियो दे विच राग गुजरी दे विच असी शब्द सीखांगे मोहन प्राण मान रागीला। ये शब्द रूपक ताल दे विच असी गायन करांगे। सत मात्रे दा ताल है रूपक, ते राग दे सुर हन ओह मैं तुहानूं बजा के दसांगा। सब तो पहला इस चैनल नूं सबसक्राइब कर लो, अते नाल ही एक टैलीग्राम चैनल दा लिंक तुहानूं डिस्क्रिप्शन दे विच मिलेगा, वो लिंक नूं जरूर ज्वाइन कर लो। इस शब्द दी जो नोटेशन है, स्वर लिपि है, वो मैं टैलीग्राम चैनल दे विच पा देवांगा, आप जी उत्थों लै सकदे हो। ते राग गुजरी दे सुर देख लो, ठीक है जी। ते पहले काले तो ये जो स्केल वीरां दे लई है, ते भैणां दे लई स्केल जो चौथा काला होगा, उसकी वीडियो मैं बाद विच बना रहा हाँ। आओ आप शुरू करते हाँ। रूपक ताल सत मात्रे इस दे विच वज्जणगे, आओ शुरू करते हाँ। असी शब्द करांगे मोहन प्राण मान रगीला। बास रहे हो हीरे के संगे, मोहन प्राण मान रगीला, मोहन प्राण मान मन लीला है। वो जो पहली लाइन है मोहन प्राण मान रागीला, इन सुरां ते लगेगा। दोबारा देख लो, देख रहे हो मान प्यार
ਵੀਰਾਂ ਦਾ ਸਕੇਲ, ਆਓ ਆਪਾਂ ਭੈਣਾਂ ਦੇ ਸਕੇਲ ਤੋਂ ਕਰਦੇ ਹਾਂ। ਚੌਥਾ ਕਾਲਾ ਹੈ ਜੋ ਸਕੇਲ ਹੈ ਭੈਣਾਂ ਦਾ, ਆਓ ਆਪਾਂ ਸ਼ੁਰੂ ਕਰਦੇ ਹਾਂ। ਲੱਗਣਗੇ ਭੈਣਾਂ ਦੇ ਸਕੇਲ ਤੋਂ, ਆਓ ਬੱਚੇ ਵੀ ਸਕੇਲ ਤੋਂ ਗਾ ਸਕਦੇ ਹਨ। ਆਓ ਆਪਾਂ ਸਰਗਮ ਦੇ ਨਾਲ ਪ੍ਰੈਕਟਿਸ ਕਰਦੇ ਹਾਂ, ਉਸ ਤੋਂ ਬਾਅਦ ਸ਼ਬਦ ਗਾਇਨ ਕਰਾਂਗੇ। ਗਾ ਰੇ ਸਾ ਨੀ ਸਾ ਦਾ ਨੀ ਸਾ, ਗਾ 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 ਰੇ ਰੇ ਸਾ ਸਾ, ਗਾ ਰੇ ਸਾ ਨੀ ਸਾ ਦਾ ਨੀ ਸਾ, ਗਾ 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 ਰੇ ਸ਼ਬਦ ਦੇਖੋ। ਮੋਹਨ ਪ੍ਰਾਨ ਮਨ ਰਾਗੀਲਾ, ਮੋਹਨ ਪ੍ਰਾਨ ਮਨ ਰਾਗੀਲਾ, ਬਾਸ ਰਹੀਓ ਹੀਰੇ ਕੇ ਸੰਗੇ, ਸ਼ਬਦ ਗੁਜ਼ਰੀ ਰਾਗ ਦੇ ਵਿੱਚ ਰੂਪਕ ਤਾਲ ਦੇ ਵਿੱਚ ਇਹ ਕੰਪੋਜੀਸ਼ਨ ਸੀ, ਅਤੇ ਉਮੀਦ ਕਰਦਾ ਕਿ ਤੁਹਾਨੂੰ ਚੰਗੀ ਲੱਗੀ ਹੋਈ, ਅਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਹੋਰ ਸੰਗਤਾਂ ਦੇ ਨਾਲ ਇਸ ਵੀਡੀਓ ਦੀ ਸਾਂਝ ਜ਼ਰੂਰ ਪਾਓ। ਦੁਬਾਰਾ ਫਿਰ ਬੇਨਤੀ ਕਰ ਰਿਹਾ ਹਾਂ, ਇਸ ਸ਼ਬਦ ਦੀ ਨੋਟੇਸ਼ਨ ਹੈ ਉਹ ਟੈਲੀਗ੍ਰਾਮ ਚੈਨਲ ਹੈ ਜਿਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲੇਗਾ, ਉਸ ਲਿੰਕ 'ਤੇ ਜਾ ਕੇ ਤੁਸੀਂ ਸਾਡਾ ਲਿੰਕ ਜੁਆਇਨ ਵੀ ਕਰ ਸਕਦੇ ਹੋ ਅਤੇ ਇਸ ਸ਼ਬਦ ਦੀ ਨੋਟੇਸ਼ਨ ਹੈ ਉਹ ਪ੍ਰਾਪਤ ਕਰ ਸਕਦੇ ਹੋ। ਤੋ ਅੱਗੇ ਜੋ ਔਨਲਾਈਨ ਕੀਰਤਨ ਸਿੱਖਣਾ ਚਾਹੁੰਦੇ ਹਨ ਉਹ ਮੇਰੇ ਨਾਲ ਵਟਸਐਪ ਨੰਬਰ 'ਤੇ ਕੰਟੈਕਟ ਕਰਕੇ ਸਾਰੀ ਜਾਣਕਾਰੀ, ਔਨਲਾਈਨ ਕਲਾਸਾਂ ਕਿਵੇਂ ਲੱਗਦੀਆਂ ਹਨ, ਕੀ ਉਸਦੇ ਜੋ ਥੋੜ੍ਹੇ ਬਹੁਤ ਚਾਰਜਿਸ ਹਨ ਉਹ ਵੀ ਤੁਹਾਨੂੰ ਉਸਦੇ ਵਿੱਚ ਸਾਰੀ ਜਾਣਕਾਰੀ ਮਿਲ ਜਾਏਗੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।